Shlok Mahla Pehla, which means Shlok by first Nanak Ji. Shlok is a poetic composition of about 2 lines. Guru Granth Sahib Ji you may find shloks of longer length too, ਜਿਹਦੇ 'ਚ 2 ਤੋਂ ਵੱਧ ਲਾਈਨਾਂ ਪੰਕਤੀਆਂ ਹੋਣਗੀਆਂ। ਸੋ ਪਹਿਲਾ ਸ਼ਲੋਕ ਇਸ ਤਰ੍ਹਾਂ ਹੈ, ਪੁਰਖਾਂ ਬਿਰਖਾਂ ਤੀਰਥਾਂ ਤੱਟਾਂ ਮੇਘਾਂ ਖੇਤਾਂ। ਸੋ ਇਹਦੀ ਜਿਹੜੀ ਕੁਝ ਪਹਿਲੀਆਂ ਜਿਹੜੀਆਂ ਪੰਕਤੀਆਂ ਨੇ, ਦ ਫਸਟ ਫਿਊ ਲਾਈਨਸ ਦੇ ਆਰ ਅਬਾਊਟ ਹੋਲ ਆਫ ਦ ਕ੍ਰੀਏਸ਼ਨ ਅਰਾਊਂਡ ਅਸ। ਜਿਹੜੀ ਕੁਦਰਤ ਹੈ, ਜੋ ਪ੍ਰਕਿਰਤੀ ਬਣੀ ਹੋਈ ਹੈ, ਜੋ ਸ੍ਰਿਸ਼ਟੀ ਬਣੀ, ਉਹਦਾ ਜ਼ਿਕਰ ਇੱਥੇ ਗੁਰੂ ਨਾਨਕ ਸਾਹਿਬ ਡਿਫਰੈਂਟ ਵਰਡਸ ਦੇ ਨਾਲ ਸਾਨੂੰ ਸਮਝਾ ਰਹੇ ਨੇ। ਪੁਰਖ ਹੁੰਦੇ ਨੇ ਲੋਕ, ਪੀਪਲ। ਬਿਰਖ ਹੋ ਗਏ ਟਰੀਜ਼, ਤੀਰਥ ਹੋ ਗਏ ਪਿਲਗ੍ਰਿਮੇਜਿਸ ਜਾਂ ਪਲੇਸਿਸ, ਤੱਟ ਹੋ ਗਏ ਰਿਵਰਸ, ਉਹਨਾਂ ਦੇ ਜਿਹੜੇ ਬੈਂਕ ਆਫ ਰਿਵਰਸ ਤੋਂ ਜਿੰਨੀ ਰਿਵਰਸ ਜਾਂ ਵਾਟਰ ਸੋਰਸਿਸ ਹੈਗੇ ਆ। ਮੇਘ ਹੁੰਦੇ ਨੇ ਕਲਾਊਡਸ, ਖੇਤ ਹੁੰਦੇ ਨੇ ਫੀਲਡ। ਸੋ ਐਵਰੀਥਿੰਗ ਵਿਚ ਯੂ ਸੀ ਅਰਾਊਂਡ ਯੂ, all those people, trees, pilgrimages of places, rivers, clouds, fields, ਦੀਪਾਂ ਲੋਵਾਂ ਮੰਡਲਾਂ ਖੰਡਾਂ ਵਰਪੰਡਾਂ। ਅਗੇਨ ਗੁਰੂ ਨਾਨਕ ਸਾਹਿਬ ਇਜ਼ ਟਾਕਿੰਗ ਅਬਾਊਟ ਦ ਕ੍ਰੀਏਸ਼ਨ ਅਰਾਊਂਡ ਅਸ। ਸੋ ਦੀਪ ਹੋ ਗਏ ਦੀਵੇ, ਲੋ ਹੋ ਗਈ ਲਾਈਟ, ਹੈ ਨਾ। ਤੋ ਉਹ ਜਿੰਨੇ ਸੂਰਜ, ਤਾਰੇ, ਚੰਦਰਮਾ, ਇਹ ਸਾਰੇ। ਇਸ ਤੋਂ ਇਲਾਵਾ ਮੰਡਲ, ਖੰਡ ਅਤੇ ਵਰਪੰਡ ਹੋ ਗਏ। ਜੇ ਵਰਪੰਡ ਹੋ ਗਿਆ ਪੂਰਾ ਯੂਨੀਵਰਸ ਅਤੇ ਉਹਦੇ ਛੋਟੇ ਛੋਟੇ ਪਾਰਟਸ। ਸੋ all those suns, stars, moons, lights to all small and big parts of the universe। ਖੰਡ ਕਹਿੰਦੇ ਨੇ ਟੁਕੜੇ ਨੂੰ। ਸੋ ਛੋਟੇ ਵੱਡੇ ਸਾਰੇ ਟੁਕੜੇ, ਜਿੰਨੀ ਵੀ ਕ੍ਰੀਏਸ਼ਨ ਹੈ, ਜਿੰਨੀ ਵੀ ਸ੍ਰਿਸ਼ਟੀ ਹੈ, ਲੋਕ ਨੇ, ਰੁੱਖ ਬਿਰਖ ਨੇ, ਪਲੇਸਿਸ ਨੇ, ਰਿਵਰਸ ਨੇ, ਪਾਣੀ ਹੈ, ਜੋ ਵੀ ਤੁਸੀਂ ਆਲੇ ਦੁਆਲੇ ਦੇਖਦੇ ਹੋ, ਉਹ ਸਾਰੇ ਨੂੰ ਇੰਕਲੂਡ ਗੁਰੂ ਨਾਨਕ ਸਾਹਿਬ ਇੱਥੇ ਕਰ ਰਹੇ ਨੇ। ਐਂਡ ਦੈਨ ਹੀ ਸੇਜ਼ ਅੰਡਜ ਜੇਰਜ ਉਤਪੁਜਾਂ ਖਾਣੀ ਸੇਤ ਜਾਂ। ਨਾਓ ਅਕੋਰਡਿੰਗ ਟੂ ਇੰਡੀਅਨ ਫਿਲਾਸਫੀ, ਜਿਹੜੇ ਜੀਵ ਨੇ, ਦ ਲਿਵਿੰਗ ਬੀਇੰਗਸ, ਦੇ ਉਹਨਾਂ ਨੂੰ ਜਿਹੜੀ ਲਾਈਫ ਮਿਲਦੀ ਹੈ ਉਹ 4 ਡਿਫਰੈਂਟ ਤਰੀਕਿਆਂ ਨਾਲ ਮਿਲਦੀ ਹੈ। ਕੁਝ ਆਂਡਿਆਂ 'ਚੋਂ ਨਿਕਲਦੇ, ਉਹਨਾਂ ਨੂੰ ਅੰਡਜ ਕਿਹਾ ਗਿਆ। ਇਸੇ ਤਰ੍ਹਾਂ ਹੀ ਜੇਰ ਤੋਂ ਪੈਦਾ ਹੋਣ ਵਾਲੇ, ਲਾਈਕ ਦੋਜ਼ ਆਰਗੈਨਿਜ਼ਮਸ ਹੂ ਗਿਵ ਬਰਥ ਟੂ ਦੇਅਰ ਆਫਸਪ੍ਰਿੰਗ, ਜਿਹੜੇ ਦੁੱਧ ਪਿਆਉਂਦੇ ਨੇ, ਸਿੱਧਾ ਜਨਮ ਦਿੰਦੇ ਨੇ। ਇਸੇ ਤਰ੍ਹਾਂ ਹੀ ਉਤਪੁਜ ਸੇਤਜ ਹੋ ਗਏ, ਜਿਹੜੇ ਜ਼ਮੀਨ ਤੋਂ ਨਿਕਲਦੇ ਨੇ। ਫਰੋਮ ਐਗਸ, ਆਂਡੇ, ਵੂਮਸ ਟੂ ਆਲ ਟਾਈਪ ਆਫ ਜਨਰੇਸ਼ਨ ਆਫ ਲਾਈਫ ਫਾਰਮ। ਕਿਸ ਤਰ੍ਹਾਂ ਜਨਰੇਟ ਹੋ ਰਹੇ ਆ। ਤਾਂ ਕੋਈ ਮਿੱਟੀ 'ਚ ਉੱਗਦੇ ਨੇ, ਕੋਈ ਮੈਲ 'ਚ ਉੱਗਦੇ ਨੇ, ਉਹਨਾਂ ਨੂੰ ਉਤਪੁਜ ਕਿਹਾ ਜਾਂਦਾ ਹੈ। ਪਸੀਨੇ ਦੇ ਵਿੱਚੋਂ ਕਈ ਜੀਵ ਪੈਦਾ ਹੁੰਦੇ ਨੇ। ਅਸੀਂ ਕਹਿੰਦੇ ਨਾ, ਦੇਰ ਆਰ ਸਪੋਜ਼ ਐਂਡ ਐਗਸ ਅਰਾਊਂਡ ਇਨ ਦ ਏਅਰ, ਪਰ ਜਿਵੇਂ ਹੀ ਉਹਨਾਂ ਨੂੰ ਕੋਈ ਉਹ ਜਗ੍ਹਾ ਮਿਲ ਜਾਂਦੀ, ਉੱਥੇ ਉਹ ਪੈਦਾ ਹੋ ਜਾਂਦੇ ਨੇ। ਤਾਂ ਜਿੱਦਾਂ ਅੱਜ ਕੱਲ੍ਹ ਤੁਸੀਂ ਸੁਣਦੇ ਹੋ, ਲਾਈਕ ਯੂ ਲਿਸਨ ਦੀਜ਼ ਡੇਜ਼, ਕਿ ਵਾਇਰਸਿਸ ਆਰ ਆਲਵੇਜ਼ ਦੇਅਰ, ਬਟ ਵੈਨ ਦ ਕੰਡੀਸ਼ਨਸ ਦੇ ਬਿਕਮ ਪ੍ਰੋਪਰ, ਅਤੇ ਉਹ ਫਿਰ ਜਿਉਂਦੇ ਹੋ ਜਾਂਦੇ ਨੇ, ਦੇ ਕਮ ਇਨ ਟੂ ਲਾਈਫ। ਸੋ ਇਟਸ ਆਲ ਟਾਈਪ ਆਫ ਜਨਰੇਸ਼ਨ, ਕਿ ਕਿਸ ਤਰ੍ਹਾਂ ਲਾਈਫ ਜਨਰੇਟ ਹੁੰਦੀ ਹੈ। ਸੋ ਐਵਰੀਥਿੰਗ ਅਰਾਊਂਡ ਅਸ, ਭਾਵੇਂ ਉਹ ਆਂਡਿਆਂ ਤੋਂ ਪੈਦਾ ਹੋਣ ਵਾਲੇ, ਜੇਰ ਤੋਂ ਪੈਦਾ ਹੋਣ ਵਾਲੇ, ਉਤਪੁਜ ਜਾਂ ਸੇਤਜ, ਮਿੱਟੀ 'ਚ ਪੈਦਾ ਹੋਣ ਵਾਲੇ, ਲਾਈਕ ਦ ਪਲਾਂਟਸ ਐਂਡ ਆਲ ਦੋਜ਼ ਡਿਫਰੈਂਟ ਆਰਗੈਨਿਜ਼ਮਸ, ਅਤੇ ਉਹ ਸਾਰੇ। ਔਰ ਪਿੱਛੇ ਜੋ ਅਸੀਂ ਸੁਣ ਆਏ ਹਾਂ ਗੁਰੂ ਨਾਨਕ ਸਾਹਿਬ ਕੋਲੋਂ, ਕਿ ਜਿੰਨੇ ਲੋਕ, ਥਾਂ, ਖੰਡ ਵਰਪੰਡ, ਪੂਰਾ ਬ੍ਰਹਿਮੰਡ, ਹੋਲ ਆਫ ਦ ਕ੍ਰੀਏਸ਼ਨ ਵਿਚ ਯੂ ਸੀ ਅਰਾਊਂਡ। ਗੁਰੂ ਨਾਨਕ ਸਾਹਿਬ ਸੇ ਸੋ ਮਿਤ ਜਾਣੇ ਨਾਨਕਾ ਸਰਾਂ ਮੇਰਾ ਜਨਤਾ। ਸੋ ਸਰ ਹੋ ਗਏ ਸਰੋਵਰ, ਓਸ਼ਨਸ, ਸੀਜ਼, ਪੌਂਡਸ, ਅਗੇਨ ਦ ਸੋਰਸਿਸ ਆਫ ਵਾਟਰ। ਮੇਰ ਹੁੰਦੇ ਨੇ ਪਰਬਤ, ਮਾਊਂਟੇਨਸ, ਹਿਲਸ। ਜੰਤ ਹੋ ਗਏ ਆਲ ਲਿਵਿੰਗ ਬੀਇੰਗਸ। ਗੁਰੂ ਨਾਨਕ ਸਾਹਿਬ ਕਹਿੰਦੇ ਜਿੰਨਾ ਵੀ ਤੁਸੀਂ ਆਲਾ ਦੁਆਲਾ ਦੇਖਦੇ ਹੋ, ਵਟ ਐਵਰ ਯੂ ਸੀ ਅਰਾਊਂਡ ਯੂ, ਹੋਲ ਆਫ ਦ ਕ੍ਰੀਏਸ਼ਨ ਥਰੂ ਆਊਟ ਦ ਯੂਨੀਵਰਸ, ਫਰਮ ਸਮॉल ਟੂ ਬਿਗ, from little to enormous, all those mountains, all those rivers, places, people, or whatever type of generation of life it is, so mit jane nanaka. Guru Nanak Sahib says the creator knows well about all of his creation. ਉਹ ਪਰਮਾਤਮਾ ਜਾਣਦਾ ਹੈ, ਉਹਦੀ ਮਿੱਤ ਹੁੰਦੀ ਹੈ ਕਿਸੇ ਚੀਜ਼ ਦਾ ਪਾਰ ਪਾਉਣਾ, ਟੂ ਮੈਜਰ ਸਮਥਿੰਗ। ਨਾਓ ਇਫ ਵੀ ਆਰ ਟਰਾਈਂਗ ਟੂ ਮੈਜਰ ਦ ਆਊਟਰ ਵਰਲਡ, what happens, ਸਾਡੀ ਬਹੁਤੀ ਸਫਰਿੰਗ ਦਾ ਕਾਰਨ ਸਿਰਫ ਬਾਹਰਲਾ ਸੰਸਾਰ ਹੀ ਹੈ। ਮੋਸਟ ਆਫ ਦ ਸਫਰਿੰਗ ਵਿਚ ਇਜ਼ ਕਾਜ਼ ਟੂ ਅਸ ਇਜ਼ ਬਿਕੋਜ਼ ਵੀ ਆਰ ਲੁਕਿੰਗ ਆਊਟਵਰਡਸ। ਉਹਦਾ ਮੈਜਰ ਕਰਨਾ ਚਾਹੁੰਦੇ, ਮੈਨੂੰ ਇਹ ਮਿਲੇ ਤਾਂ ਮੈਂ ਜ਼ਿਆਦਾ ਖੁਸ਼ ਹੋ ਜਾਵਾਂਗਾ, ਆਈ ਵਿਲ ਗੈਟ ਦਿਸ, ਤਾਂ ਮੈਨੂੰ ਜ਼ਿਆਦਾ ਖੁਸ਼ੀ ਔਰ ਸੁੱਖ ਆ ਜਾਣਗੇ ਲਾਈਫ ਵਿੱਚ। ਸੋ ਵੀ ਆਰ ਮੈਜਰਿੰਗ ਆਵਰ ਲਾਈਫ, ਵੀ ਆਰ ਮੈਜਰਿੰਗ ਦ ਹੈਪੀਨੈਸ of our life and joys of our life with outer things।
तो असी थां देख के खुश ਹੁੰਨੇ ਆ, ਅਸੀਂ ਪੈਸਾ ਦੇਖ ਕੇ खुश ਹੁੰਨੇ ਆ, we meet some people and we think okay when these people they come into my life I'll be happy. So actually we are more attached with the outer world. Guru Nanak Sahib ਕਹਿੰਦੇ ਇਹਦਾ ਕੋਈ ਮਿੱਤ, ਇਹਦਾ ਕੋਈ ਪਾਰ ਹੈ ਹੀ ਨਹੀਂ. You cannot measure it. Outside world ਇਹਦੀ creation ਕਿੰਨੀ ਕੁ ਹੈ ਯੂਨੀਵਰਸ ਦੀ, no one can measure it. It's immeasurable. ਗਾਂ ਤੋਂ ਗਾਂ ਹੀ ਹੈ. Even nowadays when you read and listen to science, ਅਸੀਂ ਦੇਖਦੇ ਹਾਂ ਕਿ ਯੂਨੀਵਰਸ ਪਤਾ ਨਹੀਂ ਕਿੰਨਾ ਵੱਡਾ ਹੈ ਯਾਰ, ਮਿਲੀਅਨਸ ਐਂਡ ਬਿਲੀਅਨਸ ਆਫ ਗੈਲੈਕਸੀਜ਼ ਆਰ ਦੇਅਰ, ਟ੍ਰਿਲੀਅਨਸ ਆਫ ਸਟਾਰਸ ਆਰ ਦੇਅਰ. ਤੋ ਇਹ ਸਾਡੇ, ਅਸੀਂ ਇਹਦਾ ਪਾਰ ਨਹੀਂ ਪਾ ਸਕਦੇ. ਗੁਰੂ ਨਾਨਕ ਸਾਹਿਬ ਕਹਿੰਦੇ ਜਿਹੜਾ ਕ੍ਰੀਏਟਰ ਹੈ, ਵਨ ਹੂ ਕ੍ਰੀਏਟਡ ਦਿਸ, ਉਹਨੂੰ ਹੀ ਪਤਾ ਹੈ ਇਹ ਸਭ ਕੁਛ ਕੀ ਹੈ. ਤੋ ਖਾਮਖਾ ਬਾਹਰ ਦੇ ਵਰਲਡ ਦੀ ਮਟੀਰੀਅਲ ਚੀਜ਼ਾਂ ਦੀ ਬਹੁਤੀ ਚਿੰਤਾ ਅਤੇ ਦੁੱਖ ਲੈ ਕੇ ਜੀਣ ਨਾਲੋਂ ਚੰਗਾ ਹੈ ਕਿ ਆਪਣੇ ਅੰਦਰ ਦੀ ਖੋਜ ਕਰੋ, ਆਪਣੇ ਅੰਦਰ ਨੂੰ ਜਾਣੋ ਕਿ ਮੈਂ ਕੌਣ ਹਾਂ. ਜਿਵੇਂ ਪਿਛਲੇ ਸ਼ਲੋਕ 'ਚ ਆ ਚੁੱਕਿਆ ਸੀ, ਜਿਸ ਦਿਨ ਸਾਨੂੰ ਆਪਣਾ ਪਤਾ ਲੱਗ ਜਾਂਦਾ ਹੈ, ਹਉਮੈ ਦੀਰਘ ਰੋਗ ਹੈ ਦਾਰੂ ਵੀ ਇਸ ਮਾਹ. ਤੋ ਜਿੰਨੀ ਸਾਡੀ ਇਨਰ ਸਫਰਿੰਗ ਹੈ, all that inner suffering, that chronic disease of I, me, myself, it ends when we know ourself. ਇਸੇ ਕਰਕੇ ਗੁਰਬਾਣੀ 'ਚ ਆਇਆ, ਜੋ ਬ੍ਰਹਮੰਡੇ ਸੋਈ ਪਿੰਡੇ ਜੋ ਖੋਜੇ ਸੋ ਪਾਏ. So rather than searching for happiness and peace outside into that vast of that universe, try to go inside, analyze yourself, ਆਪਣੇ ਆਪ ਨੂੰ ਦੇਖੋ, and you will find the answers to all the questions. That's why ਤੁਸੀਂ ਇੱਕ ਸ਼ਬਦ ਸੁਣਿਆ ਗੁਰੂ ਅਰਜਨ ਸਾਹਿਬ ਦਾ, ਥਿਰ ਘਰ ਬੈਸੋ, sit at your home. Home is your inside, ਅੰਦਰ ਆਪਣੇ ਮਨ ਦੇ ਅੰਦਰ, ਉੱਥੇ ਟਿਕੋ. ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ. Through the true guru, through the true wisdom, you can solve all your affairs within you. ਅੰਦਰ ਹੀ ਉਹਦੇ ਸਾਰੇ ਜਵਾਬ ਮਿਲ ਜਾਣੇ ਹੈ. ਪਰ ਜਿੱਦਾਂ ਅਸੀਂ ਬਾਹਰ ਨੂੰ ਦੌੜਦੇ ਹਾਂ, ਉਹ ਰੇਸ ਕਦੀ ਮੁੱਕਦੀ ਹੀ ਨਹੀਂ. ਰੱਜ ਨਾ ਕੋਈ ਜੀਵਿਆ, ਪਹੁੰਚ ਨਾ ਚੱਲਿਆ ਕੋਈ. ਸੋ ਸਤਿਗੁਰੂ ਕਹਿ ਰਹੇ, ਜੇ ਅਸੀਂ ਮਿੱਤ ਮੈਜਰ ਕਰਨ ਜਾਈਏ ਬਾਹਰਲੇ ਸੰਸਾਰ ਨੂੰ, ਇਟ ਨੈਵਰ ਐਂਡਸ. ਉਹ ਸਿਰਫ ਕ੍ਰੀਏਟਰ ਜਾਣਦਾ ਕਿੱਥੋਂ ਤੱਕ ਹੈ. all you have to do is turn inwards. ਆਪਣੇ ਅੰਦਰ ਆਓ, ਖੁਦ ਨੂੰ ਜਾਣੋ. ਜਿਹੜਾ ਅੰਦਰ ਇੱਕ ਓਂਕਾਰ ਬੈਠਾ ਹੈ, ਉਹਨੂੰ ਸਰੈਂਡਰ ਕਰ ਲਿਆ, ਫੇਰ ਕੇ ਅੱਗੇ ਰੱਖੀਏ. ਜਿਤ ਦਿਸੈ ਦਰਬਾਰ, ਫਿਰ ਦਰਬਾਰ ਦਿਸ ਜਾਏਗਾ, ਰਾਜ ਮਿਲ ਜਾਏਗਾ. ਸੀ ਅਗਲੀ ਪੰਕਤੀਆਂ ਵਿੱਚ ਸਾਨੂੰ ਸਤਿਗੁਰੂ ਇਹਨੂੰ ਹੋਰ ਐਕਸਪਲੇਨ ਕਰਕੇ ਇਸ ਤਰ੍ਹਾਂ ਫਰਮਾਨ ਕਰਦੇ ਨੇ, ਨਾਨਕ ਜੰਤ ਉਪਾਏ ਕੈ ਸੰਭਾਲੇ ਸਭਨਾ. ਸੋ ਸਾਡੀ ਟੈਨਸ਼ਨ, ਸਾਡੀ ਵਰੀ, ਸਾਡੀ ਫੀਅਰਸ ਕਿਉਂ ਹੈ? ਬਿਕੋਜ਼ ਵੀ ਆਰ ਜਸਟ ਲੁਕਿੰਗ ਆਊਟਵਰਡਸ. ਇਹ ਨਹੀਂ ਮਿਲਿਆ, ਇਹ ਮਿਲ ਜਾਂਦਾ, ਇੱਦਾਂ ਹੋ ਜਾਣਾ ਸੀ, ਸੋ ਉੱਥੇ ਇਹ ਹੋ ਗਿਆ, ਔਰ ਬਹੁਤ ਸਾਰੀਆਂ ਚਿੰਤਾਵਾਂ ਨੇ. ਸੋ ਸਤਿਗੁਰੂ ਜੀ ਕਹਿੰਦੇ ਨਾਨਕ ਜੰਤ ਉਪਾਇਕ ਹੈ. ਜਿਹੜਾ ਕ੍ਰੀਏਟਰ ਹੈ, ਉਸਨੇ ਜੋ ਕ੍ਰੀਏਟ ਕੀਤਾ ਹੈ, ਜੰਤ, ਆਲ ਵੀ ਬੀਇੰਗਸ, ਦ ਲਿਵਿੰਗ ਬੀਇੰਗਸ. ਉਪਾਏ ਹੁੰਦਾ ਕ੍ਰੀਏਟ ਕਰਨਾ, ਪੈਦਾ ਕਰਨਾ. ਸੰਭਾਲੇ ਹੋ ਗਿਆ ਸੰਭਾਲ ਕਰਨੀ, ਟੂ ਟੇਕ ਕੇਅਰ. ਸਭਨਾ, ਐਵਰੀਥਿੰਗ, ਆਲ ਆਫ ਦੈਮ. ਸੋ ਦ ਕ੍ਰੀਏਟਰ ਕ੍ਰੀਏਟਸ. ਜਿਹਨੇ ਕ੍ਰੀਏਟ ਕੀਤੀ ਹੈ, ਜਿੰਨੀ ਕ੍ਰੀਏਸ਼ਨ ਹੈ ਬਾਹਰ ਦੀ ਜੋ ਤੁਸੀਂ ਦੇਖ ਰਹੇ ਹੋ, ਪੁਰਖਾਂ ਬਿਰਖਾਂ ਤੀਰਥਾਂ ਤੱਟਾਂ ਮੇਘਾਂ ਖੇਤਾਂ, ਉਹਨੇ ਕਰਤਾਰ ਨੇ ਹੀ ਇਸ ਨੂੰ ਬਣਾਇਆ, ਉਸ ਪਰਮਾਤਮਾ ਕਰਤਾ ਪੁਰਖ ਨੇ. ਐਂਡ ਟੇਕਸ ਕੇਅਰ, ਉਹੀ ਇਹਦੀ ਸੰਭਾਲ ਵੀ ਕਰ ਰਿਹਾ ਹੈ. ਇਸ ਕਰਕੇ ਜਿਨ ਕਰਤੈ ਕਰਣਾ ਕੀਆ ਚਿੰਤਾ ਵੇ ਕਰਨੀ ਤਾ. ਜਿਹੜੇ ਕ੍ਰੀਏਟਰ, ਉਸ ਪਰਮਾਤਮਾ ਨੇ ਇਹ ਕਰਨਾ, ਇਹ ਕ੍ਰੀਏਟ ਕੀਤਾ ਹੈ, ਬਣਾਇਆ ਹੈ. ਚਿੰਤਾ ਵੀ ਕਰਨੀ ਤਾਂ, ਚਿੰਤਾ ਹੁੰਦੀ ਹੈ ਕੰਸਰਨ, worries. We are so much concerned with each and everything which is happening outside into our life. And because we are so much concerned and worried about each and everything that's small and big, we never live in peace. ਅਸੀਂ ਕਦੀ ਵੀ ਜੀ ਨਹੀਂ ਪਾਉਂਦੇ. And when we die, we usually say, rest in peace. So it's more about living in peace. ਤੋ ਸਾਰੀ ਜ਼ਿੰਦਗੀ ਅਸੀਂ ਕਦੀ ਉਸ ਸ਼ਾਂਤੀ, ਉਸ ਪੀਸ ਵੱਲ ਆ ਹੀ ਨਹੀਂ ਪਾਉਂਦੇ, ਬਿਕੋਜ਼ ਹਰ ਗੱਲ ਦੀ ਚਿੰਤਾ ਪਈ ਰਹਿੰਦੀ ਹੈ. ਗੁਰੂ ਨਾਨਕ ਸਾਹਿਬ ਕਹਿੰਦੇ ਜਿੰਨੀ ਕ੍ਰੀਏਸ਼ਨ ਤੁਸੀਂ ਦੇਖ ਰਹੇ ਹੋ, ਇੰਕਲੂਡਿੰਗ ਯੋਰ ਸੈਲਫ, ਇਹ ਜਾਣੋ ਉਸ ਕਰਤਾਰ ਦੀ ਕ੍ਰੀਏਸ਼ਨ ਹੈ, ਉਸ ਪਰਮਾਤਮਾ ਦਾ ਕੀਤਾ ਹੋਇਆ ਹੈ. ਉਹਨੂੰ ਇਹਦੀ ਕੰਸਰਨ ਹੈ, ਉਹਨੂੰ ਇਹਦੀ ਫਿਕਰ ਹੈ. ਉਹ ਆਪੇ ਹੀ ਜਾਣਦਾ ਹੈ ਕਿ ਕੀ ਸਹੀ ਹੈ, ਕੀ ਗਲਤ ਹੈ, ਕਿਵੇਂ ਹੋਣਾ ਹੈ. ਉਹਦੀ ਪਲੈਨਿੰਗ ਸਾਡੀ ਪਲੈਨਿੰਗ ਨਾਲੋਂ ਕਈ ਗੁਣਾ ਵਧੀਆ ਹੈ. ਸੋ ਹੇਅਰ ਹੋਲ ਕ੍ਰੀਏਸ਼ਨ, ਜਿੰਨੀ ਵੀ ਕ੍ਰੀਏਸ਼ਨ ਹੈ, ਜਿੰਨਾ ਵੀ ਉਸ ਪਰਮਾਤਮਾ ਨੇ ਬਣਾਇਆ ਹੈ, ਇਜ਼ ਦ ਕੰਸਰਨ ਆਫ ਦ ਕ੍ਰੀਏਟਰ. ਉਸ ਪਰਮਾਤਮਾ, ਉਸ ਵਾਹਿਗੁਰੂ, ਉਸ ਇੱਕ ਓਂਕਾਰ, ਉਸ ਕਰਤਾ ਪੁਰਖ ਦੀ ਉਹ ਕੰਸਰਨ ਹੈ, ਹੂ ਹੈਜ਼ ਕ੍ਰੀਏਟਿਡ ਇਟ, ਜਿਹਨੇ ਉਹਨੂੰ ਬਣਾਇਆ. ਅਗਲੀ ਪੰਕਤੀ ਵੀ ਇਸੇ ਹੀ ਥੀਮ ਦੀ ਹੈ. ਸੋ ਕਰਤਾ
चिंता करे, जिन्हों पाया जग, जिन्हें जग पैदा किया, जिन्हें ये वर्ल्ड बनाया, जिन्हें ये यूनीवर्स पैदा किया, क्रिएट किया है, वो आपे कंसर्न करता है, उन्होंने पता है इनू किवें चलाउणा है। असी पूरी दुनिया चलाउण नूं फिरदे हैं। वी वॉन्ट टू ओन एवरीथिंग, वी वॉन्ट टू रन एवरीथिंग। सानू लगता कि मैं ही सब कुछ चला रहा। बाबा फरीद जी ने बड़ी सोहनी गल गुरु ग्रंथ साहिब च कही, जिमी पुछे आसमान फरीदा खेवट किन गए, वेयर आर दोज पीपल हु क्लेम दैट वी आर द यू नो बोटमैन ऑफ द वर्ल्ड, असी दुनिया नूं चला रहे हैं। तो ਜਦੋਂ तक ਅਸੀਂ ਇਹ ਸੋਚਦੇ ਕਿ ਮੈਂ ਚਲਾਵਾਂਗਾ, ਮੇਰੇ ਅਨੁਸਾਰ ਹੀ ਸਭ ਕੁਝ ਹੋਏ, ਵਟ ਐਵਰ ਆਈ ਐਕਸਪੈਕਟ ਇਟ ਸ਼ੁੱਡ ਹੈਪਨ ਲਾਈਕ ਦੈਟ, ਵਿਲ ਆਲਵੇਜ਼ ਲਿਵ ਇਨ ਵਰੀਜ਼, ਵਿਲ ਨੈਵਰ ਫਾਈਂਡ ਪੀਸ। ਗੁਰੂ ਨਾਨਕ ਸਾਹਿਬ ਕਹਿੰਦੇ ਕਿ ਜੋ ਕ੍ਰੀਏਟਰ ਹੈ, ਉਹਨੇ ਇਹ ਕ੍ਰੀਏਟ ਕੀਤਾ, ਉਹ ਜਾਣਦਾ ਹੈ ਕਿ ਕਿਵੇਂ ਇਸਨੇ ਚੱਲਣਾ ਹੈ। ਉਹਦੀ ਚਿੰਤਾ, ਉਹਦੀ ਫਿਕਰ, ਉਹਦੀ ਕੰਸਰਨ ਹੈ। ਦ ਕ੍ਰੀਏਟਰ ਨੋਜ਼ ਐਂਡ ਇਜ਼ ਕੰਸਰਨਡ ਅਬਾਊਟ ਦ ਵਰਲਡ ਹੀ ਹੈਜ਼ ਕ੍ਰੀਏਟਡ। ਤੂੰ ਇੰਨੀ ਚਿੰਤਾ ਨਾ ਲੈ। ਅਸੀਂ ਬਹੁਤ ਜ਼ਿਆਦਾ ਚਿੰਤਾ 'ਚ ਪੈ ਕੇ ਆਪਣੀ ਜ਼ਿੰਦਗੀ ਨੂੰ ਸਮਝ ਹੀ ਨਹੀਂ ਪਾਉਂਦੇ ਕਿ ਜਿਉਣਾ ਕਿਵੇਂ ਹੈ। ਅਗੇਨ ਪਿਛਲੇ ਸ਼ਲੋਕ 'ਚ ਸੁਣਿਆ ਸੀ, ਹਉਮੈ ਇਹਾ ਜਾਤ ਹੈ, ਹਉਮੈ ਕਰਮ ਕਮਾਹੇ। ਉਹ ਜਿਹੜੀ ਮੈਂ ਹੈ ਨਾ, till we are associated with that I, me, myself, that inflated ego, that pride, that selfishness, we are always worried. We are always concerned about little things and big things. We never live in peace. ਉਹ ਅੰਦਰ ਰੋਗ ਲੱਗਾ ਹੋਇਆ ਆ। ਸੋ ਇੱਥੇ ਸਤਿਗੁਰੂ ਕਹਿੰਦੇ ਕਿ ਜਦੋਂ ਉਸ ਪਾਸਿਓਂ ਹਟ ਕੇ ਅਸੀਂ when we turn towards that creator ਵਾਹਿਗੁਰੂ ਇੱਕੋ ਓੰਕਾਰ, we submit ourselves and we say ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਫਿਰ ਜਦੋਂ ਉਹਦਾ ਆ, ਫਿਰ ਸੋ ਕਰਤਾ ਚਿੰਤਾ ਕਰੇ, ਹੀ ਨੋਜ਼ ਬੈਟਰ ਦੈਨ ਮੀ। ਮੇਰੀ ਪਲੈਨਿੰਗ ਬਹੁਤ ਛੋਟੀ ਜਿਹੀ ਹੈ, ਬਟ ਦੈਟ ਕ੍ਰੀਏਟਰ, ਉਹਦੀ ਕਿੰਨੀ ਵੱਡੀ ਕ੍ਰੀਏਸ਼ਨ ਹੈ, ਪੁਰਖਾਂ ਬਿਰਖਾਂ ਤੀਰਥਾਂ ਤੱਟਾਂ ਮੇਘਾਂ ਖੇਤਾਂ, ਦੈਟ ਵਾਸਟ ਯੂਨੀਵਰਸ, ਉਹਦੇ ਵਿੱਚ ਮੈਂ ਕਿੰਨਾ ਕੁ, ਜਿਹਨੇ ਇੰਨਾ ਵੱਡਾ ਯੂਨੀਵਰਸ ਕ੍ਰੀਏਟ ਕਰ ਦਿੱਤਾ, ਉਹਨੂੰ ਪਤਾ ਹੈ ਕਿ ਇਹਨੂੰ ਕਿਵੇਂ ਚਲਾਉਣਾ ਆ। ਮੇਰੀ ਤਾਂ ਛੋਟੀ ਜਿਹੀ ਲਾਈਫ ਹੈ, ਮੇਰੀ ਤਾਂ ਬਹੁਤ ਥੋੜ੍ਹੀ ਜਿਹੀ ਜਗ੍ਹਾ ਮੈਂ ਬੈਠਾ ਹੋਇਆ ਹਾਂ, ਔਰ ਬੜੇ ਥੋੜ੍ਹੇ ਟਾਈਮ ਵਾਸਤੇ ਮੈਂ ਇੱਥੇ ਹਾਂ। ਸੋ ਵਾਈ ਐਮ ਸੋ ਵਰੀਡ ਐਂਡ ਸੋ ਕੰਸਰਨਡ ਅਬਾਊਟ ਐਵਰੀਥਿੰਗ? all I have to do is turn towards that creator, appreciate that creation, and then try to find the answers to all my worries and fears within me. ਮੇਰੇ ਡਰ ਫਿਕਰ ਚਿੰਤਾਵਾਂ ਦੇ ਸਾਰੇ ਜਵਾਬ ਮੈਨੂੰ ਮੇਰੇ ਅੰਦਰ ਹੀ ਮਿਲ ਜਾਣੇ ਨੇ, ਉੱਥੇ ਹੀ ਸ਼ਾਂਤੀ ਮਿਲ ਜਾਣੀ ਹੈ। ਅਖੀਰਲੀ ਪੰਕਤੀ ਸਤਿਗੁਰੂ ਫਰਮਾਨ ਕਰਦੇ ਨੇ, ਤਿਸ ਜੋਹਾਰੀ ਸੁਵਸਤ ਤਿਸ, ਤਿਸ ਦੀਵਾਨ ਅਪੱਗ। ਜੋਹਾਰ ਹੁੰਦਾ ਆ ਆਪਣੇ ਆਪ ਨੂੰ ਸਬਮਿਟ ਕਰ ਦੇਣਾ, ਆਪਣੇ ਆਪ ਨੂੰ ਸੌਂਪ ਦੇਣਾ, ਖਤਮ ਕਰ ਦੇਣਾ। ਸੋ ਕੰਪਲੀਟ ਸਬਮਿਸ਼ਨ। ਸੁਵਸਤ ਹੋ ਗਿਆ ਨਮਸਕਾਰ ਕਰਨਾ, ਸੈਲਿਊਟ ਕਰਨਾ। ਦੀਵਾਨ ਹੋ ਗਿਆ ਜਜਮੈਂਟ। ਅਪੱਗ ਇਨਡਿਵਿਜ਼ੀਬਲ, ਜਿਹਦੇ ਹਿੱਸੇ ਨਾ ਕੀਤੇ ਜਾ ਸਕਣ, ਜਿਹੜਾ ਇੰਪਾਰਸ਼ਲ ਹੈ। ਸੋ ਉਸ ਪਰਮਾਤਮਾ ਦਾ ਜਿਹੜਾ ਜਜਮੈਂਟ ਉਹ ਇੰਪਾਰਸ਼ਲ ਹੈ। ਡੋਂਟ ਬੀ ਵਰੀਡ ਆਲ ਦਾ ਟਾਈਮ ਕਿ ਪਰਮਾਤਮਾ ਮੇਰੇ ਨਾਲ ਇੱਦਾਂ ਨਹੀਂ ਕਰਦਾ, ਮੈਨੂੰ ਇਹ ਕਰ ਦਿੰਦਾ ਆ, ਰੱਬ ਉਹਨਾਂ ਨੂੰ ਤਾਂ ਦੇਈ ਜਾਂਦਾ। what's happening due to our own ego, due to our own selfishness and that sense of ownership of everything, what we expect that ਕਿ ਜੇ ਜੋ ਮੈਂ ਚਾਹੁੰਦਾ ਆ ਉੱਦਾਂ ਨਹੀਂ ਹੋ ਰਿਹਾ, that means ਪਰਮਾਤਮਾ ਵੀ ਬਾਇਸਡ ਹੈ। ਸੋ ਉਹ ਵੀ ਮੇਰੇ ਵੱਲ ਦੀ ਗੱਲ ਨਹੀਂ ਕਰਦਾ। ਜਦੋਂ ਕੁਛ ਮਿਲ ਜਾਏ ਉਦੋਂ ਰੱਬ ਚੰਗਾ, ਜਦੋਂ ਨਹੀਂ ਤਾਂ ਉਦੋਂ ਮਾੜਾ। ਸੋ ਸਤਿਗੁਰੂ ਇੱਥੇ ਕਹਿੰਦੇ ਉਹਨੂੰ ਸਬਮਿਟ ਹੋ ਜਾਓ, come towards complete submission। ਜੋਹਾਰ, this is a word from ਰਾਜਸਥਾਨ। ਸੋ ਆਪਣੇ ਆਪ ਨੂੰ ਸੌਂਪ ਦੇਣਾ, ਖਤਮ ਕਰ ਦੇਣਾ। ਸੁਵਸਤ ਤੇ ਉਸ ਨੂੰ ਸੈਲਿਊਟ, ਉਹਨੂੰ ਨਮਸਕਾਰ ਹਮੇਸ਼ਾ ਕਰੋ, ਜਿਸ ਦਾ ਦੀਵਾਨ, ਜਿਹਦਾ ਜਜਮੈਂਟ ਇਜ਼ ਇੰਡੀਵਿਜ਼ੀਬਲ। ਉਹ ਇਹ ਨਹੀਂ ਹੈ ਕਿ ਇਹ ਛੋਟਾ ਆ, ਇਹ ਵੱਡਾ ਆ, ਇਹ ਕਾਲਾ ਆ, ਇਹ ਗੋਰਾ ਆ, ਇਹ ਅਮੀਰ ਹੈ, ਗਰੀਬ ਹੈ, ਨਹੀਂ। ਆਲ ਦਿਸ ਥਿੰਗ ਇਜ਼ ਆਊਟਸਾਈਡ, ਇਹ ਬਾਹਰੋਂ ਹੈ। ਐਂਡ ਵੀ ਆਰ ਸੋ ਮਚ obsessed ਐਂਡ ਅਟੈਚਡ ਵਿਦ ਦ ਆਊਟਸਾਈਡ ਥਿੰਗਸ ਕਿ ਅਸੀਂ ਉਸ ਕ੍ਰੀਏਟਰ ਵੱਲ ਜਾ ਹੀ ਨਹੀਂ ਪਾਉਂਦੇ ਜਿਹਨੇ ਸਾਰਾ ਕ੍ਰੀਏਟ ਕੀਤਾ ਹੈ। ਤਾਂ ਅਸੀਂ ਦਾਤਾਂ ਨਾਲ ਜੁੜੇ ਰਹਿ ਜਾਂਦੇ, ਦਾਤਾਰ ਨੂੰ ਭੁੱਲ ਜਾਂਦੇ ਹਾਂ। ਸੀ ਹੇਅਰ ਆਈ ਸੈਲਿਊਟ ਐਂਡ ਸਬਮਿਟ ਮਾਈ ਸੈਲਫ ਟੂ ਦੈਟ ਕ੍ਰੀਏਟਰ ਹੂਜ਼ ਜਜਮੈਂਟ ਇਜ਼ ਇੰਪਾਰਸ਼ਲ। ਉਹਦਾ ਹੁਕਮ ਸਾਰਿਆਂ 'ਤੇ ਚੱਲ ਰਿਹਾ, ਪੂਰੀ ਸ੍ਰਿਸ਼ਟੀ, ਪੂਰੇ ਯੂਨੀਵਰਸ 'ਚ ਚੱਲ ਰਿਹਾ। ਉਹ ਯੂਨੀਵਰਸਲ ਲਾਅ, ਇਟ ਨੈਵਰ ਟੇਕਸ ਸਾਈਡਸ ਕਿ ਜਿਹੜਾ ਤਾਂ ਕੋਈ ਰਿਚ ਹੈ ਉਹਦੇ ਘਰ ਮੈਂ ਜ਼ਿਆਦਾ ਸੂਰਜ ਭੇਜ ਦੇਵਾਂ, ਜ਼ਿਆਦਾ ਸਨਲਾਈਟ ਆ ਜਾਵੇ, ਅਤੇ ਜਿਹੜਾ ਕੋਈ ਪੂਅਰ ਹੈ ਉਹਦੇ ਘਰ ਫਲੱਡ ਆ ਜਾਵੇ। ਇਹ ਨਹੀਂ ਹੁੰਦਾ। ਇਟਸ ਆਲਵੇਜ਼ ਇੰਪਾਰਸ਼ਲ। ਉਹ ਯੂਨੀਵਰਸਲ ਲਾਅ ਸਾਰਿਆਂ 'ਤੇ ਲਾਗੂ ਹੁੰਦਾ ਹੈ। ਇਸ ਕਰਕੇ ਉਸ ਹੁਕਮ ਨੂੰ
सबमिट कर देना, ਉਹਦੇ ਵੱਲ ਆਪਣੇ ਆਪ ਨੂੰ ਸੌਂਪ ਦੇਣਾ, ਜੋਹਾਰੀ। ਸਤਿਗੁਰੂ ਅੱਗੇ ਫਰਮਾਨ ਕਰਦੇ, ਨਾਨਕ ਸੱਚੇ ਨਾਮ ਬਿਨ ਕਿਆ ਟਿੱਕਾ ਕਿਆ ਤਗ। ਸੱਚੇ ਨਾਮ, ਇੱਥੇ ਨਾਮ ਹੈ ਨਿਯਮ, ਦੈਟ ਉਹ ਹੁਕਮ ਜਿਹੜਾ ਹੈ ਪਰਮਾਤਮਾ ਦਾ, ਜਿਸ ਕ੍ਰੀਏਟਰ ਨੇ ਸਾਰੀ ਕ੍ਰੀਏਸ਼ਨ ਬਣਾਈ ਅਤੇ ਸਾਰੀ ਕ੍ਰੀਏਸ਼ਨ ਨੂੰ ਇੱਕ ਹੁਕਮ 'ਚ ਬੰਨਿਆ, ਯੂਨੀਵਰਸਲ ਲਾਅ ਦੇ ਵਿੱਚ ਸਾਰੀ ਕ੍ਰੀਏਸ਼ਨ, ਸਾਰੀ ਰਚਨਾ ਹੈ, ਸਾਰੀ ਸ੍ਰਿਸ਼ਟੀ ਹੈ। ਜਦੋਂ ਮੈਂ ਉਸ ਸਾਰੀ ਸ੍ਰਿਸ਼ਟੀ ਨੂੰ ਦੇਖਾਂ ਜੋ ਬਾਹਰ ਹੈ, all which should happen in me is appreciate that creation and that creator who runs it, and ਮੈਨੂੰ ਪਤਾ ਹੋਵੇ ਕਿ ਇੰਨੀ ਵੱਡੀ ਕ੍ਰੀਏਸ਼ਨ ਨੂੰ ਬਣਾਉਣ ਵਾਲਾ, ਸੰਭਾਲਣ ਵਾਲਾ ਉਹ ਪਰਮਾਤਮਾ ਹੈ, ਅਤੇ ਮੈਨੂੰ ਵੀ ਤਾਂ ਸੰਭਾਲੇਗਾ ਹੀ ਨਾ। ਮੇਰੀ ਲਾਈਫ ਨੂੰ ਵੀ ਉਹ ਜਾਣਦਾ ਹੈ, ਬੈਟਰ ਜਾਣਦਾ। all I have to do is come towards that creator, ਮੈਂ ਉਹਨੂੰ ਸਬਮਿਟ ਕਰਾਂ, ਉਹਦੇ ਹੁਕਮ ਨੂੰ ਮੰਨਾਂ ਜੋ ਮੇਰੇ ਅੰਦਰ ਬੋਲ ਰਿਹਾ, ਸਭਾ ਘੱਟ ਰਾਮ ਬੋਲੇ, ਪਰ ਮੈਂ ਉਹਨੂੰ ਇਗਨੋਰ ਕਰ ਜਾਂਦਾ। ਦੈਟ ਕ੍ਰੀਏਟਰ ਸਪੀਕਸ ਵਿਦ ਇਨ ਮੀ, ਉਹ ਮੈਨੂੰ ਦੱਸਦਾ ਹੈ, ਰਾਹ ਦੱਸਦਾ ਹੈ। ਸਾਚਾ ਸਾਹਿਬ ਸਾਚ ਨਾ ਭਾਖਿਆ ਭਾਓ ਅਪਾਰ, ਆਲਵੇਜ਼ ਗਾਈਡਸ ਮੀ ਟੂਵਰਡਸ ਟਰੂਥਫੁਲਨੈਸ ਐਂਡ ਗੁੱਡਨੈਸ, ਪਰ ਮੈਂ ਉਹਦੇ ਵੱਲ ਧਿਆਨ ਨਹੀਂ ਦਿੰਦਾ। ਆਲ ਆਈ ਐਮ ਕੰਸਰਨਡ ਇਜ਼ ਅਬਾਊਟ ਆਊਟਰ ਥਿੰਗਸ। ਤਾਂ ਜਿੰਨਾ ਮੈਂ ਉਹਦੇ ਵੱਲ ਜਾਂਦਾ ਹਾਂ, ਤਾਂ ਉੱਥੇ ਅੰਦਰ ਚੈਨ ਹੈ, ਉੱਥੇ ਅੰਦਰ ਸਚਿਆਰਤਾ ਹੈ, ਉੱਥੇ ਅੰਦਰ ਪੀਸ ਹੈ, ਇਟਰਨਲ ਪੀਸ। ਅਤੇ ਸਤਿਗੁਰੂ ਇੱਥੇ ਫਰਮਾਨ ਕਰਦੇ, ਨਾਨਕ ਸੱਚੇ ਨਾਮ ਬਿਨ, ਵਿਦਆਊਟ ਦੈਟ ਇਟਰਨਲ ਹੁਕਮ, ਉਹਨੂੰ ਸਬਮਿਟ ਕੀਤੇ ਬਿਨਾ ਕਿਆ ਟਿੱਕਾ ਕਿਆ ਤਗ। ਸੀ ਹੇਅਰ, ਸੱਚਾ ਹੋ ਗਿਆ ਇਟਰਨਲ, ਜਿਹੜਾ ਸਦਾ ਰਹਿਣਾ, ਨਾਮ, ਹੁਕਮ, ਲਾਅ, ਨਿਯਮ। ਟਿੱਕਾ ਤਗ ਹੁੰਦਾ ਧਾਗਾ, ਟਿੱਕਾ ਹੋ ਗਿਆ ਤਿਲਕ। ਸੋ ਹਿੰਦੂਜ਼ ਦੇ ਯੂਜ਼ ਥੀਜ਼ ਰਿਲੀਜੀਅਸ ਸਿੰਬਲਸ। ਸੋ ਇਟਸ ਨਾਟ ਜਸਟ ਅਬਾਊਟ ਦ ਹਿੰਦੂਜ਼। all my religious symbols which I wear, all my religious rituals which I perform, ਇਹਨਾਂ ਦਾ ਕੀ ਫਾਇਦਾ ਜੇ ਮੈਂ ਉਸ ਰੱਬੀ ਹੁਕਮ ਨੂੰ ਸਬਮਿਟ ਹੀ ਨਹੀਂ ਕੀਤਾ, ਜੇ ਮੈਨੂੰ ਜੀਣਾ ਹੀ ਨਹੀਂ ਆਇਆ। ਤਾਂ ਮੈਂ ਦਾੜੀ ਕੇਸ਼ ਵੀ ਰੱਖ ਲਏ, ਮੈਂ ਅੰਮ੍ਰਿਤ ਵੀ ਛਕ ਲਿਆ, ਮੈਂ ਤਿਲਕ ਵੀ ਲਗਾ ਲਿਆ, ਮੈਂ ਜਨੇਊ ਵੀ ਪਾ ਲਿਆ, ਤੱਗ ਕਿੱਥੇ ਜੋ ਲਿਖਿਆ ਹੈ, ਮੈਂ ਟੋਪੀ ਵੀ ਪਾ ਲਈ, ਮੈਂ ਅਜ਼ਾਨ ਵੀ ਦੇ ਲਈ, ਨਮਾਜ਼ ਵੀ ਪੜ੍ਹ ਲਿਆ ਹੈ। I went to the mosque, I went to the churches and did all my prayers and all those rituals. What's the fun of it if I have not surrendered to that divine, that ਇੱਕ ਓਂਕਾਰ who's present in all? ਜੇ ਉਹਦੇ ਵੱਲ ਨਹੀਂ ਹੋਏ, ਅੰਦਰ ਗੁੱਡਨੈਸ ਆਈ ਨਹੀਂ, ਅੰਦਰ ਰਾਈਚਸਨੈਸ ਹੀ ਨਹੀਂ ਆਈ, ਅੰਦਰ ਵਡਿਆਈਆਂ, ਗੁਣ ਵਾਲੀਆਂ ਵਡਿਆਈਆਂ ਨਹੀਂ ਆਈਆਂ, ਅਤੇ ਫਿਰ ਇਹ ਸਾਰਾ ਰਿਲੀਜੀਅਸ ਸਿੰਬਲਸ ਅਤੇ ਰਿਚੁਅਲਸ ਜਿਹੜੇ ਨੇ ਇਹ ਵੇਸਟ ਹੋ ਜਾਂਦੇ ਨੇ। ਸੀ ਹੇਅਰ, ਵਿਦਆਊਟ ਸਬਮਿਟਿੰਗ ਟੂ ਦ ਡਿਵਾਈਨ ਵਿਲ, ਦੈਟ ਹੁਕਮ ਜਿਹੜਾ ਸਾਰਿਆਂ 'ਤੇ ਲਾਗੂ ਹੋ ਰਿਹਾ, ਜਿਹੜਾ ਸਾਰਿਆਂ 'ਚ ਹੀ ਬੋਲ ਰਿਹਾ, ਪੁਰਖਾਂ ਬਿਰਖਾਂ ਤੀਰਥਾਂ, ਪੂਰੀ ਕ੍ਰੀਏਸ਼ਨ ਦੇ ਵਿੱਚ ਹੀ, ਜੇ ਅਸੀਂ ਉਹਨੂੰ ਸਬਮਿਟ ਨਹੀਂ ਹੁੰਦੇ, ਜੋਹਾਰ ਨਹੀਂ ਕਰਦੇ, ਆਵਰ ਰਿਲੀਜੀਅਸ ਸਿੰਬਲਸ ਹੈਵ ਨੋ ਮੀਨਿੰਗ ਐਟ ਆਲ। ਫਿਰ ਇਹ ਸਾਰਾ ਧਰਮ ਦੇ ਨਾਂ 'ਤੇ ਕੀਤਾ ਹੋਇਆ ਕਰਮ ਕਾਂਡ, ਇਹਦਾ ਕੋਈ ਵੀ ਮਤਲਬ ਨਹੀਂ ਰਹਿੰਦਾ। ਸੋ ਦ ਕ੍ਰੀਏਟਰ, ਕਿਉਂਕਿ ਪਰਮਾਤਮਾ ਜਿਹੜਾ ਹੈ ਨਾ, ਇਜ਼ ਨਾਟ ਕੰਸਰਨਡ ਅਬਾਊਟ ਯੋਰ ਰਿਲੀਜੀਅਸ ਸਿੰਬਲਸ। ਉਹ ਤੁਹਾਡੇ ਧਾਰਮਿਕ ਚਿੰਨ੍ਹ ਨਹੀਂ ਦੇਖ ਰਿਹਾ। ਰੱਬ ਇਹ ਨਹੀਂ ਦੇਖੇਗਾ ਕਿ ਮੈਂ ਦਾੜੀ ਰੱਖੀ ਹੈ ਜਾਂ ਨਹੀਂ ਰੱਖੀ, ਮੈਂ ਪੱਗ ਬੰਨੀ ਹੈ ਨਹੀਂ ਬੰਨੀ। ਇਹਦਾ ਪਰਮਾਤਮਾ ਨਾਲ, ਵਾਹਿਗੁਰੂ ਨਾਲ ਕੋਈ ਕੰਸਰਨ ਨਹੀਂ। ਉਹ ਤਾਂ ਸਾਰਿਆਂ ਜੀਵਾਂ ਦਾ ਹੀ ਹੈ, ਸਾਰਿਆਂ ਦਾ ਹੀ ਹੈ। ਦੋਜ਼ ਈਵਨ ਦੋਜ਼ ਹੂ ਡੂ ਨਾਟ ਬਿਲੀਵ ਇਨ ਗੋਡ, ਉਹ ਤਾਂ ਉਹਨਾਂ ਦਾ ਵੀ ਹੈ। ਉਹਨਾਂ ਨੂੰ ਵੀ ਕ੍ਰੀਏਟ ਕਰਕੇ ਉਹਨਾਂ ਨੂੰ ਵੀ ਸੰਭਾਲ ਰਿਹਾ ਆ। ਤਾਂ ਜਿੰਨੀ ਰਚਨਾ ਕਰਕੇ ਸਾਰਿਆਂ ਨੂੰ ਸੰਭਾਲਣ ਵਾਲਾ ਜਿਹੜਾ ਪਰਮਾਤਮਾ ਹੈ, ਇਜ਼ ਨਾਟ ਕੰਸਰਨਡ ਅਬਾਊਟ ਵਾਟ ਰਿਲੀਜੀਅਸ ਸਿੰਬਲਸ ਯੂ ਵੀਅਰ ਐਂਡ ਵਾਟ ਰਿਲੀਜੀਅਸ ਰਾਈਟਸ ਯੂ ਫੋਲੋ। ਦੇਰ ਇਜ਼ ਅ ਯੂਨੀਵਰਸਲ ਇੰਪਾਰਸ਼ਲ ਲਾਅ ਆਫ ਦ ਕ੍ਰੀਏਟਰ, ਜੋ ਪਿਛਲੀ ਪੰਕਤੀ 'ਚ ਅਸੀਂ ਸੁਣਿਆ, ਦ ਲਾਸਟ ਲਾਈਨ, ਕਿ ਉਹਦਾ ਜਿਹੜਾ ਨਿਆਂ ਹੈ, ਉਹਦਾ ਜਿਹੜਾ ਜਜਮੈਂਟ ਹੈ, ਉਹ ਇੰਪਾਰਸ਼ਲ ਹੈ, ਉਹ ਹੁਕਮ ਸਾਰਿਆਂ 'ਤੇ ਹੀ ਹੈ, that works in the creation. So live in accordance to that divine ਹੁਕਮ। ਜਪਜੀ ਸਾਹਿਬ ਦੇ ਵਿੱਚ ਪਹਿਲਾ ਕੁਐਸਚਨ ਇਹੀ ਆਉਂਦਾ ਨਾ, ਕਿ ਉਹ ਸਚਿਆਰਾ ਹੋਈ ਹੈ, ਕਿ ਉਹ ਕੂੜੈ ਟੁੱਟੇ ਪਲ, how to become pure from within, how to achieve that eternal peace within, how to become contented, because it cannot happen by washing my body, it cannot happen by sitting in long meditation and observe silence. All that contentment cannot come from heaps of things and achievements which I gather from outside. ਬਾਹਰੋਂ ਮੈਂ ਜਿੰਨਾ ਮਰਜ਼ੀ ਇਕੱਠਾ ਕਰ ਲਾਂ, ਭੁੱਖ ਨਹੀਂ ਜਾਂਦੀ। ਚੁੱਪ ਰਹਿਣ ਨਾਲ ਚੁੱਪ ਨਹੀਂ ਅੰਦਰ ਹੁੰਦਾ, ਅਤੇ ਨਹਾਉਣ ਨਾਲ ਅੰਦਰ ਸੁੱਚਤਾ ਨਹੀਂ ਹੁੰਦੀ। ਉਹ ਸੁੱਚਤਾ, ਉਹ ਪਵਿੱਤਰਤਾ, ਦੈਟ ਇਨਰ ਪਿਓਰਿਟੀ, ਦੈਟ ਇਨਰ ਕੰਟੈਂਟਮੈਂਟ, ਉਹ ਸੰਤੋਖ, ਅਤੇ ਉਹ ਅੰਦਰ ਦੀ ਸ਼ਾਂਤੀ, ਉਹ ਚੁੱਪ ਜਿਹੜੀ ਹੈ, ਉਹਨੂੰ ਸਚਿਆਰਤਾ ਕਿਹਾ ਹੈ। ਐਂਡ ਇਟ ਹੈਪਨਸ ਓਨਲੀ ਵੈਨ ਵੀ ਸਬਮਿਟ ਤਿਸ ਜੋਹਾਰੀ ਸੁਵਸਤ ਤਿਸ ਦੀ ਬਾਣ ਪੱਗ। ਜਦੋਂ ਉਸ ਸੱਚੇ ਪਰਮਾਤਮਾ ਦੇ ਉਸ ਹੁਕਮ ਨੂੰ ਅਸੀਂ ਸਬਮਿਟ ਕਰ ਦਿੰਦੇ ਹਾਂ, ਫਿਰ ਸਾਡੇ ਅੰਦਰ ਉਹ ਗੁਣ ਆਉਂਦੇ ਨੇ। ਇਸ ਕਰਕੇ ਵੈਨ ਯੂ ਲੁੱਕ ਐਟ ਹੋਲ ਆਫ ਦ ਕ੍ਰੀਏਸ਼ਨ ਆਊਟਸਾਈਡ,
We should live in appreciation and gratitude and turn towards the Creator who has created everything. ਤੇ ਫਿਰ ਅਸੀਂ ਜਾਣੀਏ ਸੋ ਕਰਤਾ ਚਿੰਤਾ ਕਰੇ ਜਿਨੇ ਉਪਾਇਆ ਜਗ। ਇਹ ਸਾਰੀ ਕੰਸਰਨ, ਇਹ ਸਾਰੀਆਂ ਚਿੰਤਾਵਾਂ ਮੈਂ ਉਹਦੇ 'ਤੇ ਛੱਡਾਂ, ਮੈਂ ਚਿੰਤਾ ਨਾ ਕਰਾਂ ਅਤੇ ਮੈਂ ਉਸ ਪਰਮਾਤਮਾ ਦੇ ਹੁਕਮ ਨੂੰ ਆਈ ਸ਼ੁੱਡ ਸਬਮਿਟ ਟੂ ਦੈਟ ਡਿਵਾਈਨ ਹੁਕਮ ਐਂਡ ਲਿਵ ਪੀਸਫੁਲੀ, ਲਿਵ ਪਰਪਸਫੁਲੀ, ਲਿਵ ਬਿਊਟੀਫੁਲੀ। ਗੁਰੂ ਕਿਰਪਾ ਕਰੇ। ਅਗਲੇ ਐਤਵਾਰ ਤੱਕ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।